ਰੁਤਬੇ ਦੀ ਕਾਰਵਾਈ ਉਹ ਜਿਹੜੇ ਰਜਾਈਆਂ ਖਿੱਚ ਕੇ ਲੈ ਕੇ ਗਏ ਸੀ ਰਜਾਈਆਂ ਜੀ ਹਾਂ ਇਹ ਹਨ ਆਪਣੇ ਪੰਜਾਬ ਦੇ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਆਓ ਤੁਸੀਂ ਵੀ ਮਾਰੋ ਇੱਕ ਨਜ਼ਰ ਇਸ ਵੀਡੀਓ ਦੇ ਉੱਤੇ ਜਿਸ ਦੇ ਵਿੱਚ ਕਿ ਪੰਜਾਬ ਦੇ ਡਿਪਟੀ ਸੀਐਮ ਪਿਛਲੇ ਦਿਨੀ ਕੁਛ ਇਸ ਤਰ੍ਹਾਂ ਵਿਵਹਾਰ ਕਰਦੇ ਨਜ਼ਰ ਆਏ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਸੇ ਨਸ਼ੇ ਦਾ ਸੇਵਨ ਕੀਤਾ ਹੋਵੇ ਜੀ ਹਾਂ ਇਹ ਹਨ ਆਪਣੇ ਪੰਜਾਬ ਦੇ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਆਪਾਂ ਇਸ ਵੀਡੀਓ ਦੇ ਵਿੱਚ ਸ਼ਰੇਆਮ ਦੇਖ ਸਕਦੇ ਹਾਂ ਕਿਸ ਤਰ੍ਹਾਂ ਡਿਪਟੀ ਸੀਐਮ ਜੀ ਦੀ ਜ਼ੁਬਾਨ ਫਿਸਲ ਰਹੀ ਹੈ ਅਤੇ ਉਹ ਕੁਲ ਨਾ ਕੁਛ ਹੋਰ ਚਾਹ ਰਹੇ ਨੇ ਅਤੇ ਉਹਨਾਂ ਦੇ ਮੂੰਹ ਵਿੱਚੋਂ ਕੁਝ ਹੋਰ ਨਿਕਲ ਰਿਹਾ ਹੈ ਪੂਰੇ ਪੰਜਾਬ ਦਾ ਭਾਰ ਆਪਣੇ ਮੋਢਿਆਂ ਉੱਤੇ ਚੱਕਣ ਵਾਲੇ ਡਿਪਟੀ ਮੁੱਖ ਮੰਤਰੀ ਜੇਕਰ ਇਸ ਤਰ੍ਹਾਂ ਜਨਤਾ ਦੇ ਵਿੱਚ ਪੇਸ਼ ਹੋਣਗੇ ਤਾਂ ਪੰਜਾਬ ਦਾ ਕੀ ਹਾਲ ਹੋਵੇਗਾ ਇਸ ਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ ਵੋਟਾਂ ਦੇ ਵਿੱਚ ਜਿਤਾ ਕੇ ਜਿਨ੍ਹਾਂ ਲੀਡਰਾਂ ਦੇ ਹੱਥ ਪੰਜਾਬ ਦੇ ਲੋਕਾਂ ਵੱਲੋਂ ਪੰਜਾਬ ਦੀ ਬਾਗਡੋਰ ਫੜਾਈ ਜਾਂਦੀ ਹੈ ਜੇਕਰ ਉਹੀ ਇਸ ਤਰ੍ਹਾਂ ਜਨਤਾ ਦੇ ਵਿੱਚ ਪੇਸ਼ ਹੋਣਗੇ ਤਾਂ ਪੰਜਾਬ ਦਾ ਕੀ ਹਾਲ ਹੋਵੇਗਾ ਇਹ ਤੁਸੀਂ ਆਪ ਅਨੁਮਾਨ ਲਗਾ ਸਕਦੇ ਹੋ ਉਹ ਵੀ ਇਸ ਤਰ੍ਹਾਂ ਦੇ ਮੌਕੇ ਦੇ ਵਿੱਚ ਜਦੋਂ ਕਿ ਪੰਜਾਬ ਨਸ਼ੇ ਦੇ ਵੱਡੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਹੈ ਇਸ ਵੇਲੇ ਲੋਕਾਂ ਦਾ ਇੱਥੋਂ ਤੱਕ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਨਸ਼ਿਆਂ ਦੇ ਵਿਰੁੱਧ ਚਲਾਈਆਂ ਜਾ ਰਹੀਆਂ ਵੱਡੀਆਂ ਵੱਡੀਆਂ ਮੁਹਿੰਮਾਂ ਦੇ ਦਾਅਵੇ ਵੀ ਚੋਰ ਦੀ ਦਾੜੀ ਦੇ ਵਿੱਚ ਟਿਣਕੇ ਦੀ ਤਰ੍ਹਾਂ ਨਜ਼ਰ ਆ ਰਹੇ ਹਨ ਮੈਂ ਤੁਹਾਡਾ ਆਪਣਾ ਰਿਪੋਰਟਰ PTC ਨਿਊਜ਼ ਦੇ ਲਈ ਜਾਣੀ ਕਿ ਪ੍ਰਕਾਸ਼ ਤੇਰਾ ਚੈਨਲ ਨਿਊਜ਼ ਦੇ ਲਈ ਧੰਨਵਾਦ ਜੋ ਬਿਆਨ ਦੇਈ ਜਾਣੇ ਆਪਾਂ ਜੋ ਉਹਦਾ ਮਗਰ ਹੁਣ